हेलो उधर जान दो हाँ मैं शादी च एक मेरे फायदे की रस्म भी है जे सारे मेहमान मैं कर लिया क्योंकि मेनू होना ही फायदा जो सारे मेहमान इतने होंगे ना तो उन्होंने कुछ ना कुछ खवाना पैना है मेनू तो हूँ मैं तुम दसना के रसम जी मेरे फायदे की है जो भाभी नवी नवी ब्याह के आँदी ना वो गोडे च बही है तो वो को पैसे लेने तो अज फिर मैं गोडे च बहंगा सारे मेहमान मेहमून तुर गए ने जिन्हें भी पैसे होने अपनी जेब से जाएंगे तो चलो चल के जाके भाभी के गोडे च बहने तो पैसे लेने वेखने किन्ने को पैसे लभद ने वो दसिया है मैं क्या 25,000 तो घट तो मैं लैने ही नहीं वाद भाएं जिन्हें मर्जी हो जाए कहते ने पर्स फरावे तू तो अगू वेख लेने जाके कि कर देने पर्स है भी नहीं कि नहीं अहि ना हो कि सारे पैसे भाई देव फराए हो तो मैं पर्स फरा रन लै तू पर्स ही ले चलो भी चल के गोडे च बहने तो जाके पैसे कट्ठे करने ये वाली रस्म शादी वाले दिन करी दी है या फिर वलीमे वाले दिन पर असी काम कार करने पे तो वाह लेट हो गई है तो अज असी रस्म कर लगे आने सारे मेहमान मेहमून तुर गए तो फिर भाभी के गोडे बहन तो पहले ना दादी जी तो दादी जी को थोड़ी जी इनफॉर्मेशन लेने की होंगे है अहि ना हो मैं अज 20-25,000 ले ला तो कल मैं 50 देना पाइए तो दादी को थोड़ा बहुत पूछ लेने की होंगे तो अज भी बैठे दादा जी दादी जी दादा जी हाँ जी मैं एक गल दसो वारी मगरों आनी है फिर बहुते मंग लेने ने तू जे 100 मंगया तो उन्हें 200 मंगना है वारी कैवे आनी है भी दसो ना वारी आ जानी है ना मगरों छेती होई दस कैवे हुंदी है उन्हें वारी कैवे आनी है फिर उस हिसाब ना पैसे मंगा उस हिसाब ना पैसे तू अपने प्यो नु पूछ ला किसे हाल दून जो तेरा ब्याह कीता ना हां जी जे तू हुन 20,000 मंगया ना हां जी उन्हें चेता रखना उदो फिर 40,000 मंगे के फिर मैं पवाई तो तू तुसी देने ना तेरे को मंगे सारे हुन भी हुन भी सलामी दे बोरी मेरे ब्याह देने मैं जाके पैसे लेना लो भी एक नवी गल पता लग गया बाद मेनू भी देने पैने चलो चलने जिन्हें आने ले लांगे हिस्से दे मैंने समझ नहीं लगी दादी होने गल मेरे तू नहीं गई ने कहते कल तेनों भी देने पैने ने चलो कोई गल नहीं अज लीए ना तो बाद जो सुरमा पान के दो घर को लैके देख लाँगे अज लैके अपनी जेबी च पाइए कुछ खाइए पीए एक होर गल का पता लगे कहते ने पहला भाभी को पैसे दे देने मुँह दिखाई तो फिर वो डबल ले दी है तो मेरे को इन्ने पैसे है नहीं कि डबल करवा ला हाँ बस दादे जी होना को आया जे दादे होना को पैसे लेने फिर डबल करवा के लिया चलो दो ही बड़े ने 20,000 आई ही बड़ा है 10,000 अपना 10,000 दादे का आए हुए तो कपड़िया से जिन्हें भी पैसे इन्हें कट कुट लिए डबल करवाने ने पहला मैंने आही कला गोडे च मांगा तो वह पैसे देने पर घुंड कट के बह गए ने कहते जिन्हें तू पैसे देंगे ना वो डबल करके देंगे तो हम डबल करवाने तो पैसे रखे हैं मैं इतने पैसे रखे जे मैं लो भाई डबल करवाने ने अज पजामे च भी 2,000 है अं लो भी डबल करवा लगा जे मैं हूँ मना गए वेखा जे एन जी मान के ठीक नहीं तो फिर डबल करवा लाँगे हूँ मैं बिल्कुल तैयार हो गया आया वा हूँ तुम जो कुछ मर्जी कर लो मैं पैसे लैके जाने 20-25,000
ਪਰਫਿਊਮ ਲਾ ਗਿਆ ਲਾਓ ਪਰਫਿਊਮ ਨਹੀਂ ਨਹੀਂ ਕੋਈ ਮੇਰਾ ਪਹਾੜੀ ਹੈ ਨੀ ਉਹਨੇ ਮੰਨ ਕੇ ਜਿੰਨੇ ਵੀ ਨੇ ਬੱਜੇ ਨਹੀਂ ਭਾਈ ਮੈਂ ਡਬਲ ਕਰਵਾਉਣੇ ਮੈਂ ਡਬਲ ਮੈਂ ਮੈਂ ਘੁੰਡ ਚੁੱਕੇ ਦੇਣੇ ਨੇ ਉਹਦੇ ਬਹੁਤੇ ਆ ਗਏ ਨਹੀਂ ਉਂਝੀ ਉਂਝੀ ਬਹੁਤੇ ਆ ਗਏ ਨਹੀਂ ਦਸ ਗਿਆਰਾਂ ਬਾਰਾਂ ਗਿਣਨੇ ਆ ਇੱਕ ਮਿੰਟ ਉਂਝ ਮੈਨੂੰ ਆਹ ਡਬਲ ਕਰਵਾਉਣੇ ਪੈਣਗੇ ਪਰ ਐਵੇਂ ਆ ਗਏ ਨੇ ਮੈਂ ਤਾਂ ਇਕੱਠੇ ਕਰਕੇ ਲੈ ਕੇ ਆਇਆ ਦਾਦੇ ਹੋਣਾਂ ਕੋਲ ਚਲੋ ਵਟਾਵਾ ਮਾਰ ਲੈ ਨਹੀਂ ਉਂਝ ਨਹੀਂ ਵਟਾਵਾ ਜੀ ਪੈਸੇ ਲੱਭ ਗਏ ਜੇ ਬਾਈ ਇਹ ਪੂਰੇ ਤੋਂ ਲੈ ਦਿਓ ਫਿਰ ਹੀ ਗੋਡੇ ਤੋਂ ਉੱਠਣਾ ਦਸ ਹਜ਼ਾਰ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਅਵੀ ਦੀ ਗੱਲ ਹੋਈ ਥੋੜ੍ਹਾ ਜਿਹਾ ਪਾਰ ਹੋਰ ਪਾਰ ਅਵੀ ਦੀ ਦਸ ਹਜ਼ਾਰ ਵੀ ਨਹੀਂ ਇਹ ਮੇਰੇ ਕੱਢ ਕੇ ਮੈਨੂੰ ਦੇਖ ਅਸਲ ਕਾਹੇ ਪਿੱਛੇ ਦੇਖਿਆ ਪੂੜੇ ਹੋਏ ਦੇਖੇ ਨਹੀਂ ਅਠਾਰਾਂ ਅਠਾਰਾਂ ਏ ਪੈਸੇ ਲੱਭ ਗਏ ਬਾਈ ਚਲੋ ਬਾਈ ਬਸ ਇੰਨੀ ਕੁ ਹੁੰਦੀ ਰਸਮ ਕੇ ਹੋਰ ਵੀ ਹੁੰਦੀ ਹੋਰ ਤੂੰ ਦੇਖ ਜਾਂ ਨਹੀਂ ਉਹ ਮੈਂ ਨੀ ਦੇਖ ਜਾਂ ਮੈਂ ਦਾਦੇ ਨੂੰ ਪੁੱਛ ਕੇ ਆਇਆ ਦਾਦੇ ਹੋਰੀ ਕਹਿੰਦੇ ਨੇ ਬੂਰਾ ਪੈਸੇ ਦੇਣੇ ਨੇ ਤੂੰ ਨੀ ਦੇਣੇ ਕੋਈ ਵੀ ਤੂੰ ਬਸ ਲੈਣੇ ਨੇ ਮੈਂ ਲੈਣੇ ਨੂੰ ਚਲੀ ਗਏ ਬਾਈ ਨਿਕਲੀਏ ਬਾਏ ਬਾਏ ਚੱਲ ਮੰਮੀ ਜੀ ਬਾਏ ਬਾਏ ਬਰਗਰ ਨਹੀਂ ਬਾਏ ਬਾਏ ਨਾ ਕਰ ਹਾਏ ਹਾਏ ਕਰ ਪੈਸੇ ਲੱਭ ਗਏ ਨੇ ਹੁਣ ਮੈਂ ਖਲੋਣਾ ਕਹਿੰਦਾ ਵੀਡੀਓ ਬਣਾ ਕੋਈ ਕੱਢਿਆ 5000 ਵਾਪਸ ਕਰ ਦੇ ਪਾਪੀ ਆਂਦੀ ਮੈਨੂੰ ਵੀ ਚੇਤਾ ਆ ਗਿਆ ਵਾਪਸ ਆ ਮੈਨੂੰ ਭੁੱਲ ਗਿਆ ਸਾਰਾ ਕੁਝ ਮੈਂ ਚੱਲਾ ਹੁਣ ਬਸ ਡਰ ਗਿਆ ਮੈਂ ਡਰ ਗਿਆ ਮੈਂ ਡਰ ਗਿਆ ਮੈਂ ਡਰ ਗਿਆ ਪੈਸੇ ਦੇ ਕੇ ਤੇ ਕੁੰਡ ਕੱਢ ਲਿਆ ਕਹਿੰਦੇ ਮੈਨੂੰ ਵਾਪਸ ਦੇ ਕੇ ਜਾ 5000 ਰੁਪਇਆ ਚਲੋ ਠੀਕ ਹੈ ਪੰਜ ਵਾਪਸ ਕਰ ਦਿੰਦੇ ਆ ਤੇ ਉਸ ਤੋਂ ਪਹਿਲਾਂ ਦਾਦੇ ਦੇ ਵਾਪਸ ਕਰ ਦਈਏ ਆਪਣਾ ਹਿਸਾਬ ਕਲੀਅਰ ਹੋ ਗਿਆ ਵਾਪਸ ਨੀ ਨਾ ਦੇਈ ਦੇ ਕੌਣ ਦਿੰਦਾ ਵਾਪਸ ਬਾਬੂ ਜੀ ਕੌਣ ਚਲੋ ਠੀਕ ਹੈ 5000 ਵਾਪਸ ਕਰ ਹੀ ਦਿੰਦੇ ਆ 20000 ਰੁਪਏ ਲਿਆ 5 ਵਾਪਸ ਕਰਨਾ ਮੋਰੀ ਕਹਿੰਦੇ ਘਰ ਦੇ ਦਾਦੀ ਹੁਣ ਪਤਾ ਨੀ ਨਾ ਮੈਂ ਕਿੰਨੇ ਪੈਸੇ ਲਏ ਕਹਿੰਦੇ ਮੁੰਗਰੇ ਕੌਣ ਨਹੀਂ ਉਹ ਬੋਰੀ ਕਹਿੰਦੇ ਨੇ ਕਿ ਘੁੰਡ ਬਾਅਦ ਚ ਕੱਢਿਆ ਦਿਨ ਤੂੰ ਦੇਣਾ ਚਾਹੁੰਦਾ ਦੇ ਕੇ ਆਈਓ ਹੈਲੋ ਉਧਰ ਜਾਣ ਦੋ ਪੰਜ ਹਜ਼ਾਰ ਹੀ ਨਾ ਮੈਂ ਥੋੜੇ ਕਰਕੇ ਦਿੱਤੇ ਨਾ ਆਹੋ ਤੇ ਮੈਂ ਉਹ ਵੀ ਵਾਪਸ ਕਰਦਾ ਤੇ ਜੇ ਉਹ ਵੀ ਵਾਪਸ ਕਰਦੇ ਤਾਂ ਮੇਰੇ ਕੋਲ ਕੀ ਰਹਿ ਜਾਣਾ ਤੇ ਕਿਤੇ ਮੈਂ ਵੇਖੀ ਮੈਂ ਉਂਝ ਦਿੱਤੇ ਨੇ ਪੈਸੇ
ਲੋ ਮੈਂ 5000 ਵਾਪਸ ਤੁਰ ਗਿਆ ਜੀ ਬਾਕੀ ਮੈਂ ਰੱਖ ਲੂ ਪਲੇਨ ਬਾਕੀ ਮੈਂ ਖਾ ਗਿਆ 20000 ਰੁਪਇਆ ਜਿਹੜੇ ਕੋਲ ਹਨ ਮੇਰੇ ਉਹ ਦਿੱਤੇ ਨੇ ਆ ਜੇ ਕੀ ਹੋਇਆ 5000 ਰੁਪਏ ਦੇ ਰਹੇ ਆ ਅੱਜਾ ਮੈਂ ਆਪਣੀ ਧੀ ਨੂੰ ਬੋਧ ਦੇਖਿਆ ਨਾ ਬੋਧ ਦੇਣੇ ਨੇ ਹੁਣ ਬੋਰੀ ਆਪੀ ਦੇਣ ਆਏ ਰੇ ਮੂੰਹ ਦਿਖਾਈ ਕੁੰਡ ਕਢੋ ਹੋਰ ਪੈਸੇ ਆਏ ਰੇ ਹੋਰ ਪੈਸੇ ਆਏ ਰੇ ਕਿੰਨੇ ਲੈਣੇ ਨੇ ਪੈਸੇ ਬਈ ਸੇਬ ਨੇ 5000 ਰੁਪਏ ਦਿੱਤੇ ਬਟਵਾਈ ਚੀਜ਼ ਹੈ ਆਇਓ ਫਿਰ ਪੂਰੇ ਵਿਆਹ ਚ ਨਾ ਆਹੀ ਇੱਕ ਰਸਮ ਸੀ ਜਿਹੜੀ ਮੇਰੇ ਫਾਇਦੇ ਚ ਨਿਕਲੀ ਜੇ ਤੇ ਮੈਨੂੰ 10-20000 ਰੁਪਇਆ ਲੱਭ ਗਿਆ ਜੇ ਤੇ ਮੈਨੂੰ ਹੋਰ ਕੀ ਚਾਹੀਦਾ ਆ ਜੇ ਬਈ ਪੈਸੇ ਤੇ ਹੁਣ ਮੌਜਾਂ ਕਰੀਏ ਖਾਈਏ ਪੀਏ ਅੱਜ ਕੁਛ ਖਾਣ ਪੀਣ ਚੱਲਾਂਗੇ ਚਾਚੂ ਮਾਮੂ ਹੋਰਾਂ ਨੂੰ ਬਰਗਰ ਖਵਾਵਾਂਗੇ ਮਾਮੂ ਹੋਰਾਂ ਪਰਫਿਊਮ ਲਾਇਆ ਸੀ ਕਹਿੰਦਾ ਬਰਗਰ ਖਵਾਉਣੇ ਨਹੀਂ ਅਤੇ ਮੈਂ ਪਰਫਿਊਮ ਨਾਲ ਫਸ ਗਿਆ 150 ਦਾ ਆਪ ਹੀ ਲੈ ਲੈਂਦਾ ਤਾਂ ਚੰਗੀ ਗੱਲ ਸੀ ਅਤੇ ਇੱਕੋ ਹੀ ਰਸਮ ਸੀ ਜਿਹੜੀ ਮੇਰੇ ਫਾਇਦੇ ਦੀ ਸੀ ਤਾਂ ਪੈਸੇ ਆ ਗਏ ਜੇ ਬਈ ਹਾਂ ਵਾਸਤੇ ਨਹੀਂ ਮੈਂ ਲੈ ਆਉਂਦਾ ਜਦੋਂ ਸਾਰੇ ਰਿਸ਼ਤੇਦਾਰ ਇੱਥੇ ਹਨ ਪੈਸੇ ਤਾਂ ਲੱਭ ਜਾਣੇ ਹਨ ਪਰ ਸਾਰਿਆਂ ਨੂੰ ਖਵਾਉਣਾ ਪੈਣਾ ਸੀ ਤਾਂ 20000 ਉੱਥੇ ਲੱਗ ਜਾਣੇ ਸੀ ਇੱਕ ਇੱਕ ਬਰਗਰ ਖਵਾਉਣਾ 500-600 ਰੁਪਇਆ ਲੱਗਣਾ ਤਾਂ ਬਾਕੀ ਜੇਬੀ 'ਚ ਨਹੀਂ ਤਾਂ ਸਾਰੇ ਰਿਸ਼ਤੇਦਾਰ ਹੁੰਦੇ ਤਾਂ ਫਿਰ ਕੁਛ ਵੱਡਾ ਹੀ ਖਵਾਉਣਾ ਪੈਣਾ ਸੀ